दसवें गोबिंद सिंह कौर नमो जोर कर बंद जिसमें है अमृत ज्ञान है माणक भगत बैरा श्री गुरु ग्रंथ साहिब उदद बंदों कर अनुराग श्री गुर शब्द कमाए जिन जीते पंच बिकार तिन संतन को बंदना सिर चरनन पर तार सतगुर मम बेरी कटहु निज बेरी पर चार एह बेरी होए भाव सफल बिन बेरी कर पार एह बेरी होए भाव सफल बिन बेरी कर पार एक अंकारा सतगुरु तेह प्रसाद सच होए वाहे गुरु जी की फतेह बिघन विनाशन सोए सतनाम श्री वाहिगुरु साहिब जी दोहरा सतगुरु हर गोविंद जी दुर्ग ग्वालियर शोर खां वजीर को संग लै गमने दिल्ली ओर सतगुरु हर गोविंद जी दुर्ग ग्वालियर शोर सत्य पातशाह गरीब नवाज दीन दुनिया दे मालक चबर छत्र तख्त दे मालक समर्थ गुरु प्रतख गुरु दीन दयाल कृपाल अंतरग्यामी पूर्ण पार ब्रह्म परमेश्वर वाहिगुरु अकाल पुरख जी दा सरगुण स्वरूप दासां गरीबां सिखां सेवकां सभनां दी इज्जत रखण वाले पत रखण वाले दया करन वाले रहम बख्शिशां करन वाले धन धन अंतर जामी सच्चे पातशाह धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज सारियां संगतां दोवें हथ जोड़ के गज के कहो जी धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज होर गज के कहो जी धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज सतगुरु जी की पवित्र पावन हाजरी विखे आप जी सिख संगतां गुरु जी दे प्यार वालियां संगतां बड़े ही प्यार दे नाल बैठ के सतगुरु जी दे सोहणे दर्शन कर रहे हो जिन्हां दर्शनां नूं करन विच बहुत वड्डा लाभ है बहुत भला हुंदा है दर्श परस कीने गुरु ग्रंथ महाराज जू के पाप जन मंत्र के पुन रूप धारते जेड़ा भावना दे नाल धन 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 श्री गुरु ग्रंथ साहिब जी दे दर्शन करदा है उहदे जन्मां जन्मांतरां दे जिहड़े पाप ने भाव कि कई जन्मां दे जिहड़े पाप ने संगत जी उह पुन्नां दे रूप विच बदल जांदे हन इह श्री गुरु ग्रंथ साहिब जी दे दर्शनां दा प्रताप है श्री गुरु ग्रंथ साहिब जी दे दर्शनां दी महिमा है प्यार दे नाल सारी संगत गज के कहो धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज सारी संगत गज के फतेह बुलाओ जी वाहिगुरु जी का खालसा वाहिगुरु जी की फतेह लड़ीवार कथा आप जी धन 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 मीरी पीरी दे मालक छेवें पातशाह बड जोधे महान परोपकारी सूरमे सच्चे पातशाह दल भंजन सतगुरु धन धन श्री गुरु हरगोबिंद साहिब जी की सरवण कर रहे हो सब संगत प्यार नाल गज के कहो धन धन श्री गुरु हरगोबिंद साहिब जी महाराज धन धन श्री गुरु हरगोबिंद साहिब जी महाराज सतगुरु जी का बहुत वड्डा तेज प्रताप है बहुत वड्डा तेज प्रताप है आप जी ने कथा सरवण की किस तरीके दे नाल सतगुरु जी ग्वालियर के किले विच गए उत्थे किवें महाराज रहे है भाई जेठा जी होना ने किवें किवें व्यौंता रचिया बाबा बुढ़ा साहब जी मिलन वास्ते आए हैं की सारा कुछ होया किवें नरक तो भी बदतर जिंदगी जिउण वाले जिहड़े राजे सन
उन्हां नूं गुरु जी ने आजाद करवाया जी। इस साल सतगुरु जी का जिहड़ा बंदी छोड़ दिवस है, बंदी राजियां नूं आजाद कराउण वाला, वह 400 साल है सतसंग जी। 400 साल पहलां दी इह घटना है, पर तुसीं वेखो 400 साल हो गए है ग्वालियर दे किले नूं अज भी लोग नमस्कार करते हैं जी। नहीं तो 50-60 साल बाद कहानी खत्म हो जाती है, पर 400 साल हो गए है ग्वालियर दे किले नूं लोग अज भी नमस्कार करते हैं। उस किले वल वेख के भावें ट्रेन च ही होण संगतां हाथ जोड़ जोड़ के मत्था टेकदियां ने। इत्थे साडे बंदी छोड़ दाता सच्चे पातशाह गुरु हरगोबिंद साहिब जी ने चरण पाए जी। इस करके कहिंदे साहिब मेरा नीत नवा सदा सदा दातार। 400 साल की यह कथा है, पर जदों कथा सुनीए अज भी संगत जी कथा नवी लगती महाराज सच्चे पातशाह जी की। एक गुरु जी की शोभा वड्याई है। 52 राजे सन, महाराज जी ने वड्डा चोला पाया 50 कलियां वाला। 2 बंद जेड़े है वह सच्चे पातशाह जी ने राजियां नूं पकड़ाए। 52 राजे सच्चे पातशाह जी ने आजाद करवाए। और हुण गुरु जी आप दिल्ली वल नूं जा रहे हैं। इत्थों हुण कथा आरंभ हो रही है। सुरतियां बिरतियां जोड़ो। 4थी रास संपूर्ण होई, 5वीं रास जिहड़ी है वह आरंभ हो रही है। 5वीं रास दे आरंभ होण ते भाई संतोख सिंह जी ने 10 पातशाहियों के चरणों में मत्था टेकिया जी। गुरसिखां दे चरणों च मत्था टेकिया, जिन्हां गुरसिखां ने गुरु साहब जी दे कोलों बख्शिशां प्राप्त कीतियां, करामात नहीं दिखाई, बख्शिशां प्राप्त कीतियां ते वाहिगुरु की प्राप्ति कीती जी। उन्हां गुरसिखां नूं भी मत्था टेकिया, सारिआं दे चरणों में बारंबार नमस्कार है। आओ हुण कथा सुणीए, प्यार नाल गज के कहो धन धन श्री गुरु हरगोबिंद साहिब जी महाराज। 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 सब संगत गज के आखो जी सतनाम श्री वाहे गुरु साहिब जी। सतनाम श्री वाहिगुरु साहिब जी। दोहरा सतगुरु हरगोबिंद जी। दुर्ग ग्वालियर शोर तन तन सच्चे पातशाह गरीब नवाज गुरु हरगोबिंद साहिब जी। ग्वालियर दा किला छड़ के खां वजीर को संग लै गमने दिल्ली ओर ते वजीर खां नू नाल लै के सच्चे पातशाह दिल्ली वाले पासे नू वधे हन। हांजी चौपाई कारागृह ते नृप निकसाए उस कैद विचों जेड़े 52 राजे सतगुरु जी ने आजाद करवाए। ਸੋ ਹਰਦਾਸ ਸਾਥ ਗਮਨ ਆਏ ਉਹ ਦਰੋਗੇ ਹਰਦਾਸ ਨਾਲ ਤੋਰ ਦਿੱਤੇ ਜੀ ਸੱਚੇ ਪਾਤਸ਼ਾਹ ਜੀ ਨੇ। ਹਾਂਜੀ ਅਧਿਕ ਆਨੰਦਤ ਕਰਤ ਉਚਾਰੀ ਸਾਰੇ ਰਾਜੇ ਬੜੇ ਆਨੰਦ ਵਿੱਚ ਨੇ। ਕਿਉਂ? ਉਹ ਇਕੱਲੇ ਕਿਲੇ 'ਚ ਨਹੀਂ ਆਏ, ਕਿਲੇ 'ਚੋਂ ਬਾਹਰ ਨਹੀਂ ਆਏ, ਸੰਗਤ ਦੀ ਉਹਨਾਂ ਨੂੰ ਜ਼ਿੰਦਗੀ ਨਵੀਂ ਮਿਲ ਗਈ ਜੀ। ਜ਼ਿੰਦਗੀ ਨਵੀਂ ਮਿਲੀ ਜੀ। ਹਾਂਜੀ ਧੰਨ ਧੰਨ ਗੁਰ ਪਰ ਉਪਕਾਰੀ ਉਹ ਤਾਂ ਇੱਕੋ ਹੀ ਗੱਲ ਕਹਿੰਦੇ ਵੀ ਗੁਰੂ ਹਰਗੋਬਿੰਦ ਸਾਹਿਬ ਧੰਨ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਬਹੁਤੇ ਵੱਡੇ ਪਰ ਉਪਕਾਰੀ ਹਨ, ਬਹੁਤ ਵੱਡੇ ਪਰ ਉਪਕਾਰੀ ਹਨ ਜਿਨ੍ਹਾਂ ਸਾਡੇ ਤੇ ਪਰ ਉਪਕਾਰ ਕੀਤਾ। ਸੋ ਜਸ ਉਚਾਰਤ ਜਹ ਕਹਿ ਗੁਰ ਕੋ ਜਿੱਥੇ ਕਿੱਥੇ ਨਹੀਂ ਉਹ ਰਾਜੇ ਸੱਚੇ ਪਾਤਸ਼ਾਹ ਜੀ ਦੀ ਤਾਰੀਫ ਹੀ ਕਰਦੇ ਹੈ, ਮਹਾਰਾਜ ਦਾ ਜਸ ਹੀ ਕਰਦੇ ਹੈ। ਕਹਿੰਦੇ ਭਾਈ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਾਨੂੰ ਨਵੀਂ ਜ਼ਿੰਦਗੀ ਬਖਸ਼ਿਸ਼ ਕੀਤੀ ਹੈ। ਚੱਲੇ ਆਏ ਸਭ ਦਿੱਲੀ ਪੁਰ ਕੋ ਜਿੱਥੇ ਕਿੱਥੇ ਨਹੀਂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਸ ਹੋ ਰਿਹਾ ਤੇ ਸਾਧ ਸੰਗਤ ਜੀ ਦਿੱਲੀ ਵੱਲ ਨੂੰ ਸਾਰੇ ਆ ਰਹੇ ਹਨ। ਸ਼੍ਰੀ ਹਰਗੋਬਿੰਦ ਮਾਰਗ ਸਾਰੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿੰਨਾ ਗਵਾਲੀਅਰ ਤੋਂ ਦਿੱਲੀ ਦਾ ਰਸਤਾ ਸੀ ਉਲੰਘਤ ਕੀਨਸ ਸ਼ੀਘਰ ਪਧਾਰੇ ਉਹ ਸਾਰਾ ਛੇਤੀ ਤੈਅ ਕਰ ਲਿਆ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਹਾਂਜੀ ਆਏ ਟਿਕੇ ਮਜਨੂ ਅਸਥਾਨਾ ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ।
मजनू का टिला, गुरु नानक साहब जी ने भी इत्थे चरण पाए। तो इत्थे हुण भी एक फकीर रहिंदा सी, गुरु हरगोबिंद साहब जी ने उन्हूं दर्शन भी दिते, उन्हूं ज्ञान भी बख्शिश किया, उन्हूं अवस्था भी बख्शिश की जी। हुण महाराज मजनू दे टिले ही वापस आए ने जी। खां वजीर ढिग शाहो पयाना। वजीर खां महाराज जी दे नाल सी। वजीर खां बादशाह जहांगीर दे कोल चले गया। नम्र भयो बहु करी सलाम। जाके उन्हें सलाम कीती जी बादशाह नू। सचे पातशाह ते मजनू दे टिले टिक गए। वजीर खां बादशाह कोल पहुंच गया। बोलियो हजरत ले इस नाम। ते जहांगीर कहिंदा आ वजीर खां तेनू ही मैं उड़ीक रहा सां। हांजी करते रहे प्रतीखन तेरी। मैं तेरा ही इंतजार कर रहा सां कहण लगा। मुख प्रसन्न दिखत इस बेरी। ते तेरे चेहरे ते खुशी नजर आ रही है कहण लगा। ते संगत जी बंदा खुश उदो ही हुंदा है जदों मन खुश होवे, चेहरा भी उदो ही खुश हुंदा गज के आखो। हाँ जी गुरु संग आयो कै नाही। ते कहिंदा जी गुरु साहब आए कि नहीं तेरे नाल, क्यों डरदा सी ना वो। अभिलाखत बहुचित के माही। मैं ते बड़े चिर दा उड़ीक रहा उन्हां नू। सुन वजीर खां बाक बखाना। वजीर खां सुन के जहांगीर नू कहण लगा मदद खुदाए आप की जाना। आखो वाहे गुरु। कहिंदा बादशाह रब भी तुहाडी मदद कर रहा कहण लगा। कई बार अहीं कहिंदे ना इस बंदे दी रब ही नहीं मदद कर रहा, ताइयों इहदा काम नहीं बन रहा। कहिंदा बादशाह रब खुदा भी तुहाडे ते खुश है। हासिल होए मुराद तुहारी। जो तुसीं मंगिया सी ओह मिल गया तुहानूं। हांजी आए थिरी सतगुर असवारी। सच्चे पातशाह असवार हो के घोड़े ते अपनी थां ते पहुंच गए हन कहण लगा। मजनू के इस थान सुहाए। इस समय श्री गुरु हरगोबिंद साहिब सच्चे पातशाह मजनू दे टिले सुभाए मान हन। सुध दैबे हित मोहे पठाए। ते मैनू खबर देण वास्ते भेजिया उन्होंने, तुहाडे कोल भी अहीं पहुंच गए आ। जब अवसर जो वो बुलवावन। हाँ धर श्रद्धा लेहो दर्शन पावन। हुण मौका वेखो मौका। वजीर खां बड़ा वधिया बंदा जी, इहदा बड़ा वधिया किरदार है, वधिया सलाह देंदा है जी। कहिंदा हुण मौका वेखो, वधिया जिहा समां वेखो ते गुरु जी दे महल विच चरण पवा के ते सच्चे पातशाह जी दे दर्शन करो कहण लगा। हांजी सुनत शाह हर खायो तेह समय। बादशाह सुन के खुश हो गया, क्यों उन्हूं पक्का यकीन ही भी हुण शेर नहीं मैनू खाणगे। अगे उन्हूं सीगा भी मैनू शेरां ने खा जाणा जे महाराज ना आए। हांजी तर कुमलावत मिल जल जिमै। ते जिवें कुमलाए होए रुख नूं पाणी नहीं मिलदा ते ओह सही होण लग पैंदा जी, इसे तरह राजा खुश हो गया। निज सिर ते अब फर्ज उतारूं, हो है ना त्रास पन संता तारूं। कहिंदा हुण मैं अपने सिर तों करजा ला देना, नाले हुण मैनूं डरन दी लोड़ नहीं कहण लगा, हुण मैं खुश रवांगा। जै अगे भी बेनती कीती रात नींद ना आवे बंदा दुखी जी, ते सिद्धा ही रात शेर ही आ के छाती ते चढ़ जाण, फिर ते तुहानूं पता ही है की बनदा जी। कहत पाए एह अवसर आछो। कहण लगा एहो ही मौका वधिया। कहण लगा एह जिहड़ा मौका एहो ही वधिया है। आए दरस गुरदे उर बांछो। सच्चे पातशाह महाराज ने बेनती प्रवान कीती, जिथे दिल्ली आ गए है हुण हुणे ही महलां विच सद लैणा मैं महाराज नूं। करहो बंदगी अन हो जाए साधुर मधुरे बाक अलाए। कहिंदा वजीर खां हुण इह भी कम कर दे, फिर गुरु साहिब नूं आख मिठे मिठे बोल बोल के इत्थे सद, ते मैं महाराज दा बड़ा सत्कार करना। हाथ जू लग गए जी गज के आको। आपां पंजाबी कहिंदे ना इहनूं हाथ लग गए उहदे, ते जदों हाथ लग जांदे फिर बंदा ऐ सिद्धा हो जांदा जी। कहिंदा छेती महाराज नूं सद सच्चे पातशाह जी नूं।
ਸੁਣ ਵਜ਼ੀਰ ਖਾਂ ਗਮਨਿਓ ਐਸੀ। ਵਜ਼ੀਰ ਖਾਂ ਫਿਰ ਛੇਤੀ ਸਤਿਗੁਰਾਂ ਜੀ ਦੇ ਕੋਲ ਗਿਆ। ਛੁਟੈ ਸਬੇਗ ਧੁਨਖ ਸਰ ਜੈਸੇ। ਕਹਿੰਦੇ ਵਜ਼ੀਰ ਖਾਂ ਇਉਂ ਗਿਆ ਜਿਵੇਂ ਕਮਾਨ ਚੋਂ ਤੀਰ ਛੁੱਟਦਾ ਸੰਗਤ ਜੀ ਉਸੇ ਵੇਲੇ ਜੀ। ਹਾਂਜੀ, ਅੱਗੇ ਸਤਿਗੁਰ ਭਏ ਸੁਚੇਤ। ਅੱਗੇ ਸੱਚੇ ਪਾਤਸ਼ਾਹ ਸੁਚੇਤ ਬੈਠੇ ਸੀਗੇ ਜੀ, ਸਾਵਧਾਨ ਬੈਠੇ ਸਨ ਜੀ। ਗੁਰ ਦਰੋਹੀ ਕੇ ਹਤਬੇ ਹੇਤ। ਕਿਉਂ? ਮਹਾਰਾਜ ਨੂੰ ਪਤਾ ਵੀ ਹੁਣ ਮੌਕਾ ਮਿਲ ਗਿਆ, ਹੁਣ ਅਗਲਾ ਕੰਮ ਚੰਦੂ ਨੂੰ ਹੀ ਮਾਰਨਾ ਹੈਗਾ ਜੀ। ਹਾਂਜੀ, ਨਮੋ ਕਰਤ ਨਿਜ ਅਰਜ਼ ਗੁਜ਼ਾਰੀ, ਸ਼ਾਹ ਬੰਦਗੀ ਹਰਖ ਉਚਾਰੀ। ਗੱਜ ਕੇ ਆਖੋ, ਮੱਥਾ ਟੇਕਿਆ ਵਜ਼ੀਰ ਖਾਂ ਨੇ ਤੇ ਬਾਦਸ਼ਾਹ ਦੀ ਬੇਨਤੀ ਦੱਸੀ। ਸੱਚ ਪੁੱਛੋ ਨਾ, ਅੱਜ ਪੰਥ ਦੇ ਵਿੱਚ ਵਜ਼ੀਰ ਖਾਂ ਵਰਗੇ ਬੰਦਿਆਂ ਦੀ ਲੋੜ ਹੈਗੀ ਹੈ ਜੀ। ਵਜ਼ੀਰ ਖਾਂ ਵਰਗੇ ਬੰਦਿਆਂ ਦੀ ਲੋੜ ਹੈਗੀ। ਵਜ਼ੀਰ ਖਾਂ ਨੇ ਸਿੱਧੀਆਂ ਹੀ ਗੱਲਾਂ ਬਾਦਸ਼ਾਹ ਨੂੰ ਦੱਸੀਆਂ ਸੀ ਕਿ ਤੂੰ ਗਲਤ ਹੈਗਾ, ਤੂੰ ਗਲਤ ਹੈ ਬਾਦਸ਼ਾਹ, ਗੁਰੂ ਹਰਗੋਬਿੰਦ ਸਾਹਿਬ ਸੱਚੇ ਹਨ। ਵਜ਼ੀਰ ਖਾਂ ਵਰਗੇ ਬੰਦਿਆਂ ਦੀ ਬਹੁਤ ਲੋੜ ਹੈਗੀ ਜੀ ਅੱਜ ਜੀ। ਵਜ਼ੀਰ ਖਾਂ ਨੇ ਮੱਥਾ ਟੇਕ ਕੇ ਬਾਦਸ਼ਾਹ ਦੀ ਬੇਨਤੀ ਸਤਿਗੁਰੂ ਜੀ ਨੂੰ ਸੁਣਾਈ ਜੀ। ਸੁਣ ਰਾਵਰ ਕੋ ਅੱਗ ਵਨੂ, ਹੋਏ ਪ੍ਰਸੰਨ ਅਤਿਸ਼ੈ ਰਿਪ ਦਵਨੂ। ਵੇਖ ਲਓ ਫਿਰ ਗੱਲ ਕਰਨ ਦਾ ਤਰੀਕਾ ਨਾ। ਕਹਿੰਦਾ ਮਹਾਰਾਜ, ਤੁਹਾਡਾ ਦਿੱਲੀ ਪਹੁੰਚਣਾ ਸੁਣ ਕੇ ਬਾਦਸ਼ਾਹ ਬਹੁਤ ਖੁਸ਼ ਹੋਇਆ। ਮਹਾਰਾਜ ਬਾਦਸ਼ਾਹ ਬਹੁਤ ਪ੍ਰਸੰਨ ਹੋਇਆ ਇਹ ਗੱਲ ਸੁਣ ਕੇ। ਅਬ ਚਾਹਤ ਦਰਸ਼ਨ ਕਰ ਪ੍ਰੇਮ, ਤੇ ਹੁਣ ਉਹ ਪ੍ਰੇਮ ਨਾਲ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਹੈ। ਜਾਨੀ ਅਧਿਕ ਆਪਣੀ ਸ਼ੇਮ, ਉਹਨੂੰ ਪਤਾ ਲੱਗ ਗਿਆ ਵੀ ਮੇਰੀ ਕੁਸ਼ਲਤਾ, ਮੇਰੀ ਕਲਿਆਣ ਜਿਹੜੀ ਹੈ ਉਹ ਤੁਹਾਡੇ ਦਰਸ਼ਨਾਂ ਵਿੱਚ ਹੈਗੀ ਹੈ। ਮਿਹਰਬਾਨਗੀ ਕਰ ਗੁਰ ਆਵੇ, ਜਾਨ ਅਵਗਿਆ ਨਹੀਂ ਰਸਾਵੇ। ਤੇ ਬਾਦਸ਼ਾਹ ਬੇਨਤੀ ਕਰ ਰਿਹਾ ਵੀ ਗੁਰੂ ਜੀ ਮਿਹਰਬਾਨੀ ਕਰਕੇ ਛੇਤੀ ਆਵੋ, ਮਿਹਰਬਾਨੀ ਕਰਕੇ, ਔਰ ਮੇਰੀ ਅਵੱਗਿਆ ਜਿਹੜੀ ਮੇਰੇ ਕੋਲੋਂ ਹੋ ਗਈ ਹੈ ਉਹ ਮਾਫ ਕਰ ਦਿਓ। ਹਾਂਜੀ, ਸ੍ਰੀ ਗੁਰੂ ਸੁਨਤ ਬਸਤਰ ਕੋ ਧਾਰੇ। ਆਖੋ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਜੀ ਨੇ ਫਿਰ ਬਸਤਰ ਪਾਏ ਜੀ, ਦੁਬਾਰਾ ਨੇ ਚੋਲਾ ਬਦਲਿਆ ਮਹਾਰਾਜ ਨੇ। ਗਰਮ ਹੈ ਜਾਮਾ ਪਹਿਰ ਸਵਾਰੀ। ਵਾਹ ਜੀ ਵਾਹ, ਗਲੇ ਵਿੱਚ ਐ ਸੋਹਣਾ ਜਾਮਾ ਚੋਲਾ ਸੱਚੇ ਪਾਤਸ਼ਾਹ ਜੀ ਨੇ ਧਾਰਨ ਕੀਤਾ। ਅਤ ਸੁੰਦਰ ਚੀਰਾ ਸਿਰ ਸ਼ੋਭਾ, ਬਹੁਤ ਸੋਹਣੀ ਦਸਤਾਰ ਸਤਿਗੁਰੂ ਜੀ ਨੇ ਆਪਣੇ ਸੀਸ ਉੱਤੇ ਸਜਾ ਲਈ। ਉਪਰ ਜਿਗਾ ਪਿਖਤ ਮਨ ਲੋਭਾ, ਉੱਤੇ ਸੋਹਣੀ ਜਿਗਾ ਲਵਾਈ ਜੀ, ਜਿਹਨੂੰ ਵੇਖ ਕੇ ਮਨ ਮੋਹਿਆ ਜਾਂਦਾ ਹੈ ਜੀ। ਹਾਂਜੀ, ਜ਼ੇਵਰ ਜ਼ਬਰ ਜ਼ਵਾਹਰ ਜਰੇ, ਬਹੁਤ ਕੀਮਤੀ ਕੀਮਤੀ ਆਭੂਸ਼ਣ ਸੱਚੇ ਪਾਤਸ਼ਾਹ ਜੀ ਨੇ ਆਪਣੇ ਗਲ ਵਿੱਚ ਸਜਾਏ ਜੀ। ਅੰਗ ਅੰਗ ਪ੍ਰਤ ਸ਼ੋਭਾ ਧਰੇ, ਕਹਿੰਦੇ ਇੱਕ ਇੱਕ ਅੰਗ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਰੀਰ ਦਾ ਬੜੀ ਸ਼ੋਭਾ ਪਾ ਰਿਹਾ ਹੈ ਜੀ। ਹਾਂਜੀ, ਗਹਿ ਦਕੂਲ ਕੱਟ ਕੋ ਕਸ ਕਰਕੇ, ਹਾਇ ਅਰੂੜ ਬਾਗ ਕਰ ਧਰਕੇ। ਕਮਰ ਕੱਸਾ ਸੱਚੇ ਪਾਤਸ਼ਾਹ ਜੀ ਨੇ ਲਾਇਆ ਤੇ ਕਮਰ ਕੱਸਾ ਕਰਕੇ ਮੇਰੇ ਪਿਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਘੋੜੇ ਤੇ ਬੈਠ ਗਏ ਤੇ ਲਗਾਮ ਹੱਥ ਵਿੱਚ ਫੜ ਲਈ ਜੀ। ਹਾਂਜੀ, ਖਾਂ ਵਜ਼ੀਰ ਚੱਲ ਪਰਿਓ ਅਗਾਰੀ, ਵਜ਼ੀਰ ਖਾਂ ਅੱਗੇ ਅੱਗੇ ਸਤਿਗੁਰਾਂ ਦੇ ਜਾ ਰਿਹਾ। ਹਾਂਜੀ, ਸਿੱਖ ਕੁਛ ਸੰਗ ਗੁਰੂ ਅਸਵਾਰੀ, ਕੁਝ ਸਿੱਖ ਸੱਚੇ ਪਾਤਸ਼ਾਹ ਜੀ ਦੇ ਨਾਲ ਹਨ, ਮਹਾਰਾਜ ਜੀ ਦੀ ਅਸਵਾਰੀ ਦੇ ਨਾਲ ਨਾਲ ਤੁਰ ਰਹੇ ਹਨ। ਨਗਰ ਪ੍ਰਵੇਸ਼ੇ ਚਪਲ ਤੁਰੰਗ, ਹਜ਼ੂਰ ਗਰੀਬ ਨਵਾਜ ਸੱਚੇ ਪਾਤਸ਼ਾਹ ਦਿੱਲੀ ਨਗਰ ਵਿੱਚ ਪ੍ਰਵੇਸ਼ ਕੀਤੇ ਜੀ। ਭਾਈ ਸੰਤੋਖ ਸਿੰਘ ਲਿਖਦੇ ਹੈ, ਜਿਹੜਾ ਸਤਿਗੁਰਾਂ ਦਾ ਘੋੜਾ ਹੈ ਉਹ ਬੜਾ ਚਪਲ ਹੈ ਜੀ। ਚਪਲ ਦਾ ਭਾਵ ਹੈ ਬਹੁਤ ਵਧੀਆ ਹੈ, ਚੰਚਲ ਹੈ। ਹਾਂਜੀ, ਬਲ ਸੋਂ ਚਲਤ ਸ਼ੁਭਤ ਦੁੱਤ ਅੰਗ, ਬੜਾ ਬਲ ਲਾਉਣਾ ਪੈਂਦਾ ਹੁੰਦਾ ਸੀ ਘੋੜੇ ਨੂੰ, ਉਹਦਾ ਕਾਰਨ ਪਤਾ ਕੀ ਹੈ? ਗੱਜ ਕੇ ਆਖੋ ਵਾਹਿਗੁਰੂ। ਉਹਦਾ ਕਾਰਨ ਇਹ ਹੈ ਕਿ ਘੋੜਾ ਜਿਹੜਾ ਸੀ ਨਾ ਜੀ, ਉਹ ਬਲ ਵਾਲਾ ਇਸ ਕਰਕੇ ਮਹਾਰਾਜ ਵਰਤਦੇ ਸੀਗੇ ਕਿਉਂਕਿ ਸਤਿਗੁਰਾਂ ਦਾ ਕੱਦ ਕਾਠ ਉੱਚਾ ਤੇ ਸਰੀਰ ਭਾਰਾ ਸੀਗਾ ਜੀ। 2 ਘੰਟੇ ਵੀ ਇੱਕ ਘੋੜਾ ਨਹੀਂ ਸੀ ਕੱਢਦਾ ਹੁੰਦਾ ਜੀ, ਘੋੜਾ ਬਦਲਣਾ ਪੈਂਦਾ ਸੀਗਾ ਜੀ।
ਬੜੇ ਬਲ ਵਾਲਾ ਘੋੜਾ ਸਤਿਗੁਰਾਂ ਨੇ ਨਾਲ ਲਿਆ ਜੀ। ਹਾਂਜੀ, ਫੁਰਕਤ ਕਬ ਫਾਂਦਤ ਲਗੂ ਚਾਲ, ਤੇ ਘੋੜਾ ਜਿਹੜਾ ਕਦੀ ਫੁੰਕਾਰੇ ਮਾਰਦਾ, ਕਦੀ ਛਾਲਾ ਮਾਰਦਾ, ਕਦੀ ਮੋਟੀ ਚਾਲ ਕਰਦਾ, ਕਦੀ ਪਤਲੀ ਚਾਲ ਕਰਦਾ, ਰੋਕਤ ਸਤਿਗੁਰ ਧੀਰਜ ਨਾਲ, ਵਿੱਚ ਵਿੱਚ ਮਹਾਰਾਜ ਰੋਕ ਵੀ ਲੈਂਦੇ ਆ, ਦਿੱਲੀ ਦੀਆਂ ਸੰਗਤਾਂ ਨੂੰ ਦਰਸ਼ਨ ਦਿੰਦੇ ਹੋਏ ਸੱਚੇ ਪਾਤਸ਼ਾਹ ਜਾ ਰਹੇ ਹਨ। ਲੋਕ ਬਿਲੋਕਤ ਸਫਲ ਬਿਲੋਚਨ, ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਪ੍ਰੇਮੀਆਂ ਦੀਆਂ ਅੱਖਾਂ ਸਫਲੀਆਂ ਹੋ ਰਹੀਆਂ ਨੇ। ਸੰਗਤ ਜੀ, ਇੱਕ ਵਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ, ਅੱਖਾਂ ਸਫਲੀਆਂ ਹੋਈਆਂ ਸਾਡੀਆਂ ਜੀ, ਅੱਖਾਂ ਦਾ ਭਲਾ ਹੋ ਗਿਆ। ਹੱਥ ਵੀ ਜੋੜ ਲਓ ਤੇ ਆਖੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਬੜਾ ਭਲਾ ਹੁੰਦਾ ਜੇ ਨੇਤਰਾਂ ਦਾ, ਇੰਨਾ ਜ਼ਿਆਦਾ ਭਲਾ ਹੁੰਦਾ ਮੈਂ ਤੁਹਾਨੂੰ ਬੋਲ ਕੇ ਨਹੀਂ ਦੱਸ ਸਕਦਾ ਕਿੰਨਾ ਭਲਾ ਹੁੰਦਾ ਜੀ। ਸੱਚੇ ਪਾਤਸ਼ਾਹ ਘੋੜੇ 'ਤੇ ਬੈਠੇ, ਸ਼ਸਤਰ ਬਸਤਰ ਸਜਾਏ ਜਾ ਰਹੇ ਹਨ, ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਨੇਤਰ ਸਫਲੇ ਹੋ ਰਹੇ ਨੇ। ਮੋਚਤ ਚਿੱਤ 'ਤੇ ਗੁਰਦਿਸ਼ ਸੋਚਣ, ਅਤੇ ਫਿਰ ਕਹਿੰਦੇ ਆ ਮਹਾਰਾਜ ਗਰੀਬ ਨਿਵਾਸ ਜੀ ਦੇ ਦਰਸ਼ਨ ਕਰਦੇ ਹਨ, ਦਰਸ਼ਨ ਕਰਦੇ ਹੀ ਰਹਿ ਜਾਂਦੇ ਹੈ, ਸਭ ਫਿਕਰਾਂ ਦੂਰ ਹੋ ਜਾਂਦੀਆਂ ਜੀ। ਹਾਂਜੀ, ਸੁਣ ਸੁਣ ਧਾਏ ਕਰਤ ਹੈ ਬੰਧਨ, ਸੁਣ ਸੁਣ ਕੇ ਜਿਨ੍ਹਾਂ ਨੂੰ ਪਤਾ ਲੱਗਦਾ ਨਾ ਮਹਾਰਾਜ ਆ ਰਹੇ ਆ ਦਿੱਲੀ ਸ਼ਹਿਰ 'ਚ, ਭੱਜੇ ਹੀ ਆਉਂਦੇ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਜੀ। ਅਵਲੋਕਤ ਨਾਰ ਕਸ਼ਟ ਨਿਕੰਦਨ, ਲੋਕਾਂ ਦੇ ਦੁੱਖਾਂ ਨੂੰ ਦੂਰ ਕਰਨ ਵਾਲੇ, ਧੰਨ ਗੁਰੂ ਹਰਗੋਬਿੰਦ ਸਾਹਿਬ, ਸੱਚੇ ਪਾਤਸ਼ਾਹ ਜੀ ਦੇ ਸੋਹਣੇ ਦਰਸ਼ਨ ਕਰਨ ਲਈ ਸੰਗਤਾਂ ਭੱਜੀਆਂ ਹੀ ਆ ਰਹੀਆਂ ਹਨ। ਸਭ ਸਿੱਖਨ ਮਨ ਭਈ ਵਧਾਈ, ਆਖੋ ਵਾਹਿਗੁਰੂ। ਚਲੋ, ਜਦੋਂ ਅੰਮ੍ਰਿਤਸਰ ਆਏ ਉਦੋਂ ਤਾਂ ਸਿੱਖਾਂ ਨੇ ਵਧਾਈਆਂ ਦਿੱਤੀਆਂ ਹੀ, ਦੀਵਾਲੀ ਮਨਾ ਲਈ, ਦੇਸੀ ਘਿਓ ਦੇ ਦੀਵੇ ਜਕਾਲੇ, ਪਰ ਪਿਆਰਿਓ ਉਸ ਸਮੇਂ ਦਿੱਲੀ ਦੀਆਂ ਸੰਗਤਾਂ ਨੇ ਵਧਾਈਆਂ ਦਿੱਤੀਆਂ ਜੀ। ਕਹਿੰਦੇ ਵਧਾਈ ਹੋਵੇ, ਸੱਚੇ ਪਾਤਸ਼ਾਹ ਗਰੀਬ ਨਿਵਾਜ ਵਾਪਸ ਆਏ ਹਨ, ਨਾਲੇ ਰਾਜਿਆਂ ਨੂੰ ਆਜ਼ਾਦ ਕਰਾ ਕੇ ਆਏ ਆ। ਹਾਂਜੀ, ਕੈਦਿਨ ਦੁਰਗ ਮਹਾਂ ਦੁਖਦਾਈ, ਕਹਿੰਦੇ ਉਹ ਜਿਹੜਾ ਕਿਲ੍ਹਾ ਸੀ ਉਹ ਤਾਂ ਹੈ ਹੀ ਬੜਾ ਦੁਖਦਾਈ ਹੈ, ਗਵਾਲੀਅਰ ਦੇ ਕਿਲ੍ਹੇ ਦੇ ਤਾਂ ਨਾਮ ਹੀ ਬੜਾ ਭੈੜਾ, ਕਹਿੰਦੇ ਦੁਖਦਾਈ ਕਿਲ੍ਹਾ ਉਹ। ਹਾਂਜੀ, ਜਾਸ ਪ੍ਰਵੇਸ਼ਨ ਤਿਸ ਥਲ ਹੋਏ, ਜਿਹੜਾ ਇੱਕ ਵਾਰ ਗਵਾਲੀਅਰ ਦੇ ਕਿਲ੍ਹੇ ਵਿੱਚ ਪ੍ਰਵੇਸ਼ ਹੋ ਜਾਂਦਾ ਹੈ, ਨਿਕਸਨ ਕੀ ਪੁੰਨ ਆਸ ਨਾ ਕੋਈ, ਉਹਦੇ ਬਾਹਰ ਨਿਕਲਣ ਦੀ ਆਸ ਹੀ ਨਹੀਂ ਹੁੰਦੀ ਵੀ ਕਦੀ ਬਾਹਰ ਆਏਗਾ। ਇਹ ਦਿੱਲੀ ਦੀਆਂ ਸੰਗਤਾਂ ਗੱਲਾਂ ਕਰ ਰਹੀਆਂ, ਬਚਨ ਕਰ ਰਹੀਆਂ ਜੀ। ਬਿਖਮ ਦੁਰਗ ਤੇ ਨਿਕਸੇ ਨਾਥ, ਕਹਿੰਦੇ ਸੁਣਿਆ ਗੁਰੂ ਹਰਗੋਬਿੰਦ ਸਾਹਿਬ ਆਪ ਤੇ ਬਾਹਰ ਆਏ ਹੀ ਨੇ। ਹਾਂਜੀ, ਲਏ 52 ਕੈਦੀ ਸਾਥ, ਜਿਹੜੇ 52 ਰਾਜੇ ਬਾਦਸ਼ਾਹ ਨੇ ਕੈਦ ਕਰਕੇ ਰੱਖੇ ਉਹ ਵੀ ਨਾਲ ਹੀ ਲੈ ਆਏ ਨੇ। ਜਿਸ ਕਿਲ੍ਹੇ ਚੋਂ ਨਿਕਲਣ ਦੀ ਆਸ ਹੀ ਨਹੀਂ ਉਸ ਕਿਲ੍ਹੇ ਚੋਂ ਆਪ ਵੀ ਆਏ ਤੇ ਦੂਜਿਆਂ ਨੂੰ ਵੀ ਲੈ ਆਏ ਨੇ। ਤੁਮ ਬਿਨ ਕੌਣ ਕਰੇ ਅੱਜ ਕਾਜ, ਰਾਖਿਓ ਬਿਰਧ ਗਰੀਬ ਨਿਵਾਜ, ਦਿੱਲੀ ਦੀਆਂ ਸੰਗਤਾਂ ਰਸਤੇ 'ਚ ਖਲੋਤੀਆਂ ਮਹਾਰਾਜ ਦੇ ਦਰਸ਼ਨ ਕਰਦੀਆਂ ਕਹਿ ਰਹੀਆਂ ਮਹਾਰਾਜ ਤੁਹਾਡੇ ਤੋਂ ਬਗੈਰ ਇਹੋ ਜਿਹਾ ਕੰਮ ਹੋਰ ਕੌਣ ਕਰ ਸਕਦਾ ਹੈ, ਇਸੇ ਕਰਕੇ ਤੇ ਤੁਹਾਨੂੰ ਗਰੀਬ ਨਿਵਾਜ ਕਹਿੰਦੇ ਹਨ। ਮਰਨ ਉਪਰੰਤ ਕੈਦ ਜਿਨ ਕੇਰੀ, ਮਰਨ ਪਰਯੰਤ ਕੈਦ ਜਿਨ ਕੇਰੀ, ਮਰਨ ਤੱਕ ਜਿਨ੍ਹਾਂ ਦੀ ਕੈਦ ਸੀ, ਮੁੱਚ ਹੈ ਨਾ ਧਨ ਬਲ ਤੇ ਕਿਸ ਬੇਰੀ, ਨਾ ਤੇ ਰਿਸ਼ਵਤ ਦੇ ਕੇ ਉਹ ਰਾਜੇ ਛੁੱਟ ਸਕਦੇ ਸੀ, ਨਾ ਕਿਸੇ ਤਰੀਕੇ ਨਾਲ ਛੁੱਟ ਸਕਦੇ ਸੀਗੇ। ਤਿੰਨ ਪਰ ਕਿਰਪਾ ਧਾਰ ਲੈ ਆਏ, ਤੇ ਮਹਾਰਾਜ ਕਿਰਪਾ ਕਰਕੇ ਉਹਨਾਂ ਨੂੰ ਵੀ ਨਾਲ ਲੈ ਕੇ ਆਏ ਹੈ। ਹਾਂਜੀ, ਸਭ ਕੇ ਪੱਗ ਬੰਧਨ ਕਟਵਾਏ, ਸਾਰਿਆਂ ਦੇ ਪੈਰਾਂ ਦੀਆਂ ਬੇੜੀਆਂ ਸੱਚੇ ਪਾਤਸ਼ਾਹ ਤੁਸਾਂ ਕਟਵਾ ਦਿੱਤੀਆਂ। ਜਗ ਮੈਂ ਬੜੋ ਸੁਜਸ ਇਹ ਲੀਨਾ, ਮਹਾਰਾਜ ਸੱਚੇ ਪਾਤਸ਼ਾਹ ਜਗਤ ਦੇ ਵਿੱਚ ਵੱਡਾ ਜਸ ਤੁਸਾਂ ਪ੍ਰਾਪਤ ਕੀਤਾ ਹੈ। ਗਈ ਬਹੋੜ ਬੰਦੀ ਛੋੜ, ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਨੇ ਵੀ ਸੰਗਤ ਜੀ ਬਾਬਰ ਦੀ ਕੈਦ ਵਿੱਚੋਂ ਕੈਦੀਆਂ ਨੂੰ ਆਜ਼ਾਦ ਕਰਵਾਇਆ ਸੀਗਾ ਜੀ, ਉਹ ਕੰਮ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਤਾ ਜੀ।
ਵੱਡ ਉਪਕਾਰ ਨਿਰਪਨ ਪਰ ਕੀਨਾ। ਮਹਾਰਾਜ ਤੁਸੀਂ ਤੇ ਰਾਜਿਆਂ ਤੇ ਬਹੁਤਾ ਹੀ ਵੱਡਾ ਉਪਕਾਰ ਕੀਤਾ ਸੱਚੇ ਪਾਤਸ਼ਾਹ। ਨਗਰ ਵਿਖੇ ਕੀਰਤ ਬਹੁਥਾਨ, ਤੇ ਨਗਰ ਵਿੱਚ ਦਿੱਲੀ ਵਿੱਚ ਥਾਂ ਥਾਂ ਤੇ ਮਹਾਰਾਜ ਆਪ ਜੀ ਦਾ ਹੀ ਜਸ ਹੋ ਰਿਹਾ। ਸੰਗਤਾਂ ਕਹਿੰਦੀਆਂ ਧੰਨ ਨੇ ਗੁਰੂ ਹਰਗੋਬਿੰਦ ਸਾਹਿਬ, ਤੇ ਸੰਗਤ ਜੀ ਤੁਸੀਂ ਵੀ ਕਸਰ ਨਾ ਛੱਡਿਓ, ਗੱਜ ਕੇ ਕਹਿ ਦਿਓ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, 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 ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਸਤਿਗੁਰ ਸੁਨਤ ਜਾਤ ਨਿਜ ਕਾਨ, ਸੱਚੇ ਪਾਤਸ਼ਾਹ ਆਪਣੇ ਕੰਨਾਂ ਤੋਂ ਇਹ ਗੱਲਾਂ ਸੁਣਦੇ ਹੋਏ ਜਾ ਰਹੇ ਨੇ ਜੀ। ਭਾਏ ਦੁਰਗ ਕੇ ਪੌਰ ਪ੍ਰਵਿਸ਼ੇ, ਤੇ ਬਾਦਸ਼ਾਹ ਦਾ ਜਿੱਥੇ ਕਿਲਾ ਸੀ ਉੱਥੇ ਦਰਵਾਜ਼ੇ ਦੇ ਅੱਗੇ ਮਹਾਰਾਜ ਦਰਵਾਜ਼ੇ ਲਾਗੇ ਪਹੁੰਚ ਗਏ ਸੱਚੇ ਪਾਤਸ਼ਾਹ। ਬ੍ਰਿੰਦ ਸੁਭਟ ਆਯੁੱਧ ਧਰ ਬੈਸੀ, ਉੱਥੇ ਪਹਿਲਾਂ ਹੀ ਬਹੁਤ ਸਾਰੇ ਸ਼ਸਤਰਧਾਰੀ ਯੋਧੇ ਸੂਰਮੇ ਖਲੋਤੇ ਸਨ। ਕਹਿਓ ਵਜ਼ੀਰ ਖਾਨ ਸਭ ਸਾਥ, ਵਜ਼ੀਰ ਖਾਨ ਸਾਰਿਆਂ ਨੂੰ ਕਹਿਣ ਲੱਗਾ ਹਾਂਜੀ, ਖਰੇ ਹੋਏ ਸਨਮਨ ਹੋ ਨਾਥ। ਉਹ ਬੈਠੇ ਸੀ ਵਾਹਿਗੁਰੂ, ਤੇ ਵਜ਼ੀਰ ਖਾਨ ਕਹਿੰਦਾ ਉੱਠ ਕੇ ਖਲੋਵੋ ਭਾਈ, ਮੱਥਾ ਟੇਕੋ ਗੁਰੂ ਹਰਗੋਬਿੰਦ ਸਾਹਿਬ ਅੱਗੇ। ਹਾਂਜੀ, ਪਾਤਸ਼ਾਹ ਕੇ ਪ੍ਰਾਨਨ ਦਾਨੀ, ਤੁਹਾਨੂੰ ਪਤਾ ਇਹ ਕੌਣ ਹੈ? ਇਹ ਉਹ ਨੇ ਜਿਨ੍ਹਾਂ ਕਰਕੇ ਬਾਦਸ਼ਾਹ ਜਹਾਂਗੀਰ ਦੀ ਜਾਨ ਬਚੀ ਹੈ ਕਹਿਣ ਲੱਗੇ, ਇਹ ਉਹ ਨੇ। ਹੁਣ ਵੇਖੋ ਸੰਗਤ ਜੀ, ਚੰਦੂ ਨੇ ਤੇ ਕੰਮ ਆਪਣੇ ਵੱਲੋਂ ਉਲਟਾ ਕੀਤਾ ਸੀਗਾ, ਝੂਠਾ ਹੀ ਬਾਦਸ਼ਾਹ ਨੂੰ ਕਹਿਤਾ ਵੀ ਤੇਰੇ 'ਤੇ ਸਾੜ ਸਤੀ ਆਈ ਹੈ, ਕਹਾ ਤਾ। ਉਸ ਸਾੜ ਸਤੀ ਤੋਂ ਬਚਣ ਵਾਸਤੇ ਸਤਿਗੁਰੂ ਜੀ ਨੂੰ ਕਿਲੇ 'ਚ ਭੇਜਤਾ ਹਾਂਜੀ, ਤੇ ਸੱਚੇ ਪਾਤਸ਼ਾਹ ਤੇ ਵਾਪਸ ਆਏ ਤੇ ਗੁਰੂ ਸਾਹਿਬ ਨੂੰ ਉਲਟਾ ਹੋਰ ਜ਼ਿਆਦਾ ਸੋਭਾ ਮਿਲਣ ਲੱਗ ਪਈ ਜੀ। ਉਂਝ ਤੇ ਇੰਨੀ ਸੋਭਾ ਨਹੀਂ ਸੀ ਬਾਦਸ਼ਾਹ ਕਰ ਰਿਹਾ, ਹੁਣ ਹੋਰ ਜ਼ਿਆਦਾ ਸੋਭਾ ਬਾਦਸ਼ਾਹ ਕਰਨ ਲੱਗ ਪਿਆ ਜੀ। ਵਜ਼ੀਰ ਖਾਂ ਗੱਜ ਕੇ ਕਹਿਣ ਲੱਗਾ, ਕਹਿੰਦਾ ਇਹ ਉਹ ਨੇ ਜਿਨ੍ਹਾਂ ਦੇ ਕਰਕੇ ਬਾਦਸ਼ਾਹ ਬਚਿਆ ਜੇ, ਮੱਥਾ ਟੇਕੋ ਭਾਈ। ਹਾਂਜੀ, ਇਨ ਤੇ ਆਛੋ ਅਪਰ ਨਾ ਜਾਨੀ, ਬਾਦਸ਼ਾਹ ਵਾਸਤੇ ਇਹਨਾਂ ਤੋਂ ਵਧੀਆ ਹੋਰ ਕੋਈ ਨਹੀਂ ਚਾਹੇਗਾ। ਹਾਂਜੀ, ਸੁਣ ਸਗਰੇ ਹੋਏ ਖਰੇ ਅਗਾਰੀ, ਉਸੇ ਵੇਲੇ ਸਭ ਜਿਹੜੇ ਸ਼ਸਤਰਧਾਰੀ ਸੂਰਮੇ ਸਨ ਸਾਰੇ ਸਤਿਗੁਰਾਂ ਦੇ ਸਾਹਮਣੇ ਖਲੋ ਗਏ। ਕਰੀ ਸਲਾਮ ਨਮਰਤਾ ਧਾਰੀ, ਤੇ ਵੱਡੇ ਵੱਡੇ ਸ਼ਸਤਰਧਾਰੀ ਯੋਧੇ ਸੂਰਮੇ ਖਲੋ ਖਲੋ ਕੇ ਸਤਿਗੁਰਾਂ ਨੂੰ ਸਲਾਮਾਂ ਕਰਨ ਲੱਗੇ ਜੀ। ਉਹ ਇੰਝ ਕਰਕੇ ਸਲਾਮ ਕਰਦੇ ਜੀ ਉਹਨਾਂ ਦੇ ਵਿੱਚ ਜੀ, ਇਸ ਤਰ੍ਹਾਂ ਕਰਕੇ ਜੀ। ਮਹਾਰਾਜ ਘੋੜੇ 'ਤੇ ਬੈਠੇ, ਉਹ ਇਸ ਤਰ੍ਹਾਂ ਸਲਾਮ ਕਰਨ ਮਹਾਰਾਜ ਨੂੰ ਜੀ। ਤਹਿਂ ਤੇ ਗਏ ਬਹੁਰ ਗੁਰ ਆਗੇ, ਉੱਥੋਂ ਸੱਚੇ ਪਾਤਸ਼ਾਹ ਅੱਗੇ ਗਏ ਜੀ। ਹਾਂਜੀ, ਜਹਾਂ ਸ਼ਾਹੋ ਜੁੱਤ ਨਰ ਵੱਡ ਭਾਗੇ, ਜਿੱਥੇ ਬਾਦਸ਼ਾਹ ਆਪਣੇ ਨਾਲ ਦੇ ਸਾਥੀਆਂ ਸਮੇਤ ਬੈਠਾ ਸੀ। ਹਾਏ ਤੇ ਉੱਤਰ ਚਰਨ ਸੋਂ ਚਾਲੇ, ਸੱਚੇ ਪਾਤਸ਼ਾਹ ਘੋੜੇ ਤੋਂ ਉੱਤਰ ਗਏ ਜੀ। ਘੋੜੇ ਤੋਂ ਉੱਤਰ ਕੇ ਮਹਾਰਾਜ ਚਰਨਾਂ ਨਾਲ ਤੁਰਨ ਲੱਗ ਪਏ। ਜਹਾਂ ਕਚਹਿਰੀ ਥਾਨ ਵਿਸਾਲੇ, ਬਹੁਤ ਵੱਡੀ ਕਚਹਿਰੀ ਲੱਗਦੀ ਹੁੰਦੀ ਸੀਗੀ ਜੀ ਜਿੱਥੇ ਬਾਦਸ਼ਾਹ ਬੈਠਦਾ ਸੀ। ਚਾਮੀ ਕਰਤੇ ਚਿਤ੍ਰਿਤ ਘਰ ਹੈ, ਕਾਨਨ ਮਿਰਗ ਲਿਖੇ ਪਰ ਧਰ ਹੈ। ਤੇ ਸਾਧ ਸੰਗਤ ਜੀ ਬੜੇ ਚਾਮੀਕਾਰ, ਕਹਿੰਦੇ ਬੜੇ ਬੜੇ ਸੋਨੇ ਦੇ ਉੱਥੇ ਚਿੱਤਰਕਾਰੀ ਹੋਈ ਹੈ, ਬੜੀ ਸੋਹਣੀ ਵਿਛਾਈ ਹੋਈ ਹੈ। ਗਇਓ ਵਜ਼ੀਰ ਖਾਂ, ਗਇਓ ਵਜ਼ੀਰ ਖਾਨ ਸੁਧ ਦੀਨ, ਵਜ਼ੀਰ ਖਾਂ ਗਿਆ। ਵਜ਼ੀਰ ਖਾਂ ਨੇ ਬਾਦਸ਼ਾਹ ਨੂੰ ਦੱਸਿਆ, ਬਾਦਸ਼ਾਹ ਵਧਾਈ ਹੋਵੇ, ਸੱਚੇ ਪਾਤਸ਼ਾਹ ਮਹਾਰਾਜ ਆ ਗਏ ਨੇ। ਹਾਂਜੀ, ਆਏ ਸ਼੍ਰੀ ਸਤਿਗੁਰ ਪਰਬੀਨ, ਪੂਰਨ ਸੱਚੇ ਪਾਤਸ਼ਾਹ ਮਹਾਰਾਜ ਪਹੁੰਚ ਗਏ ਹਨ, ਆ ਗਏ ਹਨ, ਬਸ ਆ ਹੀ ਰਹੇ ਆ ਮਹਾਰਾਜ, ਤੁਰ ਪਏ ਹਨ। ਸੁਣ ਚੰਦਨ ਚੌਂਕੀ ਡਸਵਾਈ, ਤੇ ਸੁਣ ਕੇ ਨਾ ਬਾਦਸ਼ਾਹ ਨੇ ਚੰਦਨ ਦੀ ਚੌਂਕੀ ਡਵਾਈ ਜੀ ਫਿਰ ਮਹਾਰਾਜ ਵਾਸਤੇ ਜੀ, ਚੰਦਨ ਦੀ ਜੀ। ਹਾਂਜੀ, ਉੱਪਰ ਸੁਜਨੀ ਸੇਤ ਸੁਹਾਈ, ਸੋਹਣੀ ਵੱਡੀ ਚੌਂਕੀ ਡਵਾ ਕੇ ਉੱਤੇ ਚਿੱਟੀ ਵਿਛਾਈ ਕਰਵਾਈ ਜੀ। ਹਾਂਜੀ, ਜੁਗ ਉਮਰਾਵ ਸੋ ਆਏ ਅਗਾਊ, ਦੋ ਹਾਕਮ ਅੱਗੇ ਭੇਜੇ ਮਹਾਰਾਜ ਨੂੰ ਲੈਣ ਵਾਸਤੇ ਵੀ ਸਤਿਗੁਰੂ ਜੀ ਨੂੰ ਲੈ ਕੇ ਆਓ। ਬੰਦਤ ਲੈ ਪਹੁੰਚੇ ਤਿਸ ਥਾਊ, ਉਹ ਦੋ ਹਾਕਮ ਗਏ ਉਹਨਾਂ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਿਆ ਜੀ।
ਅੱਗੇ ਅੱਗੇ ਤੁਰ ਰਹੇ ਮਹਾਰਾਜ ਵਿਚਕਾਰ ਅਤੇ ਪਿੱਛੇ ਗੁਰੂ ਜੀ ਦੇ ਸਿੱਖ ਨੇ ਜੀ ਸੱਚੇ ਪਾਤਸ਼ਾਹ ਉਸ ਥਾਂ 'ਤੇ ਆਏ ਜੀ ਰੁਚਿਰ ਆਸਨ ਪਰ ਬੈਠੇ ਜਾਏ ਬੰਦਨ ਕਰੀ ਸ਼ਾਹ ਹਰ ਖਾਏ ਆਖੋ ਵਾਹਿਗੁਰੂ ਸਭ ਤੋਂ ਉੱਚਾ ਅਤੇ ਸੋਹਣਾ ਆਸਨ ਸਤਿਗੁਰੂ ਜੀ ਦਾ ਜੀ ਮਹਾਰਾਜ ਸੱਚੇ ਪਾਤਸ਼ਾਹ ਬੈਠ ਗਏ ਅਤੇ ਚੰਦੂ ਨਹੀਂ ਆਇਆ ਸਭਾ ਵਿੱਚ ਜੀ ਉਹਨੂੰ ਪਤਾ ਸੀ ਵੀ ਕੰਮ ਖਰਾਬ ਹੋ ਗਿਆ ਹੁਣ ਹਾਂਜੀ ਸੱਚੇ ਪਾਤਸ਼ਾਹ ਬੈਠ ਗਏ ਅਤੇ ਬੰਦਨ ਕਰੀ ਸ਼ਾਹੋ ਹਰ ਖਾਏ ਸਾਰਿਆਂ ਦੇ ਸਾਹਮਣੇ ਭਰੇ ਦਰਬਾਰ ਦੇ ਵਿੱਚ ਜਹਾਂਗੀਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮੱਥਾ ਟੇਕਦਾ ਹੈ ਜੀ ਖੁਸ਼ੀ ਨਾਲ ਟੇਕਦਾ ਹੈ ਜੀ ਹੁਤੇ ਜਿਤਕ ਨਰ ਮਹਾ ਤਮਾਮੂ ਜਿੰਨੇ ਵੀ ਉੱਥੇ ਲੋਕ ਸਨ ਜੀ ਜਿੰਨੇ ਵੀ ਲੋਕ ਸਨ ਜੀ ਹਿਤ ਆਦਰ ਸਭ ਕੀਨ ਸਲਾਮੂ ਸਾਰਿਆਂ ਨੇ ਸਤਿਗੁਰੂ ਜੀ ਨੂੰ ਸਲਾਮ ਕੀਤਾ ਜੀ ਸਲਾਮ ਦਾ ਮੈਂ ਤੁਹਾਨੂੰ ਅੱਗੇ ਵੀ ਤਰੀਕਾ ਦੱਸਿਆ ਜੀ ਹਾਂਜੀ ਇਸ ਤਰ੍ਹਾਂ ਬਾਂਹ ਕਰਕੇ ਇੰਝ ਕਰਦੇ ਸੱਚੇ ਪਾਤਸ਼ਾਹ ਜੀ ਨੂੰ ਸਲਾਮ ਕਰ ਰਹੇ ਨੇ ਜੀ ਦੋਹਰਾ ਕਰੀ ਸਲਾਮ ਤਮਾਮ ਨਰ ਭਇਓ ਬਹੁਤ ਸਨਮਾਨ ਸਾਰਿਆਂ ਨੇ ਸੱਚੇ ਪਾਤਸ਼ਾਹ ਨੂੰ ਸਲਾਮ ਕੀਤੀ ਬੜਾ ਸਨਮਾਨ ਕੀਤਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੀ ਅਸਲ ਵਿੱਚ ਜਦੋਂ ਹੱਥ ਲੱਗ ਹੀ ਜਾਣ ਨਾ ਫੇਰ ਹੀ ਅਕਲ ਆਉਂਦੀ ਹੈ ਗੱਜ ਕੇ ਆਖੋ ਅੱਗੇ ਥੋੜ੍ਹਾ ਜਿਹਾ ਰੱਖਦਾ ਸੀ ਬਾਦਸ਼ਾਹਾਂ ਵਾਲੀ ਗੱਲ ਹੁਣ ਸਿੱਧਾ ਹੋ ਕੇ ਤੁਰਿਆ ਜੇ ਜਹਾਂਗੀਰ ਹਾਂਜੀ ਹਾਥ ਜੋੜ ਹਜ਼ਰਤ ਪਨੈ ਦੀਏ ਪ੍ਰਾਨ ਤੁਮ ਦਾਨ ਹੱਥ ਜੋੜ ਕੇ ਸੰਗਤ ਦੀ ਹੱਥ ਜੋੜ ਕੇ ਬਾਦਸ਼ਾਹ ਸਾਰਿਆਂ ਵਿੱਚ ਕਹਿੰਦਾ ਮਹਾਰਾਜ ਜੇ ਮੈਂ ਜ਼ਿੰਦਗੀ ਜੀ ਰਿਹਾ ਤਾਂ ਤੁਹਾਡੀ ਦਿੱਤੀ ਜੀ ਰਿਹਾ ਕਹਿਣ ਲੱਗਾ ਤੁਸੀਂ ਮੇਰੀ ਜਾਨ ਬਚਾਈ ਹੈ ਹਾਂਜੀ ਚੌਪਈ ਮਮ ਹਿਤ ਦੁਰਗ ਵਿਖੇ ਸੋ ਪ੍ਰਵੇਸ਼ੇ ਮੇਰੇ ਵਾਸਤੇ ਤੁਸੀਂ ਕਿਲੇ ਵਿੱਚ ਗਏ ਸੱਚੇ ਪਾਤਸ਼ਾਹ ਕਰਿਓ ਜਾਪ ਤੇ ਪ੍ਰੇਮ ਅਭਿਸ਼ੇਖੇ ਇਹਨੂੰ ਇਹ ਭੁਲੇਖ ਹੈ ਵੀ ਮੇਰੇ ਵਾਸਤੇ ਮਹਾਰਾਜ ਜਾਪ ਕਰਦੇ ਸੀਗੇ ਜੀ ਸੱਚੇ ਪਾਤਸ਼ਾਹ ਤੇ ਭਜਨ ਕਰਦੇ ਪਰਮੇਸ਼ਰ ਦਾ ਜੀ ਹਾਂਜੀ ਹਮ ਤੇ ਸਭ ਅਯੋਗਤਾ ਭਈ ਪਰ ਕਹਿੰਦਾ ਮਹਾਰਾਜ ਮੇਰੇ ਕੋਲੋਂ ਭੁੱਲ ਹੋ ਗਈ ਇੱਕ ਤਉ ਆਪਨੇ ਕਰੁਣਾ ਕਰੀ ਫਿਰ ਵੀ ਸੱਚੇ ਪਾਤਸ਼ਾਹ ਤੁਸੀਂ ਮਿਹਰ ਹੀ ਕੀਤੀ ਮੇਰੇ ਤੇ ਇਹ ਗੱਲ ਸੱਚੀ ਹੈ ਪਿਆਰਿਓ ਇਹਨੂੰ ਬਿਲਕੁਲ ਸੱਚ ਲਿਓ ਤੁਸੀਂ ਇਮਾਨਦਾਰੀ ਨਾਲ ਆਪਾਂ ਸਾਰੇ ਵਿਚਾਰ ਕਰੀਏ ਸਾਡੇ ਕੋਲੋਂ ਕਿੰਨੀਆਂ ਭੁੱਲਾਂ ਹੁੰਦੀਆਂ ਨੇ ਜੀ ਬੜੀਆਂ ਭੁੱਲਾਂ ਕਰਦੇ ਹੈ ਪਰ ਗੁਰੂ ਸਾਹਿਬ ਸਾਨੂੰ ਫਿਰ ਬਖਸ਼ ਲੈਂਦੇ ਨੇ ਜੀ ਬਖਸ਼ ਲੈਂਦੇ ਆ ਜੀ ਉਹ ਜਹਾਂਗੀਰ ਕਹਿ ਰਿਹਾ ਕਹਿੰਦਾ ਮਹਾਰਾਜ ਮੈਂ ਬੜੀਆਂ ਹੀ ਭੁੱਲਾਂ ਕੀਤੀਆਂ ਪਰ ਤੁਸੀਂ ਮਹਾਰਾਜ ਬਖਸ਼ ਲੈਂਦੇ ਸੱਚੇ ਪਾਤਸ਼ਾਹ ਹਾਂਜੀ ਨਿਸਮਹ ਤ੍ਰਾਸਤ ਜਬ ਮੈਂ ਹੋਵੋ ਸੱਚੇ ਪਾਤਸ਼ਾਹ ਰਾਤ ਨੂੰ ਜਦੋਂ ਸ਼ੇਰ ਆਉਂਦੇ ਸੀ ਤੇ ਮੈਂ ਡਰਦਾ ਹੁੰਦਾ ਸਾਂ ਦੋਏ ਦਿਸ਼ ਦਾਰੁਨ ਸ਼ੇਰਨ ਜੋਵੋ ਜਦੋਂ ਮੈਂ ਦੋਵਾਂ ਪਾਸਿਆਂ ਤੋਂ ਕੇਰੀ ਸ਼ੇਰ ਕਦੀ ਬੱਬਰ ਸ਼ੇਰ ਵੇਖਦਾ ਸਾਂ ਤਬ ਮੈਂ ਸਿਮਰਨ ਕਰੋ ਤੁਮਾਰਾ ਤੇ ਫਿਰ ਮਹਾਰਾਜ ਮੈਂ ਤੁਹਾਨੂੰ ਹੀ ਯਾਦ ਕਰਦਾ ਹੁੰਦਾ ਸਾਂ ਜੀ ਅਸਲ 'ਚ ਇਹ ਸਮਝਦਾ ਵੀ ਉਹ ਜਿਹੜੇ ਸ਼ੇਰ ਆ ਇਹ ਸਾੜਸਤੀ ਸੀਗੀ ਜੀ ਹਾਂਜੀ ਹਾਜ਼ਰ ਆਨ ਦੇ ਹੋ ਦੀਦਾਰਾ ਤੇ ਮਹਾਰਾਜ ਤੁਸੀਂ ਤੁਰੰਤ ਹੀ ਆ ਕੇ ਦਰਸ਼ਨ ਦੇ ਕੇ ਮਮ ਹਿਤ ਜਾਪ ਕਰਤ ਹੈ ਬੈਸੀ ਤੇ ਉਹਨਾਂ ਸ਼ੇਰਾਂ ਨੂੰ ਭਜਾ ਦਿੰਦੇ ਸੀਗੇ ਮੇਰੇ ਵਾਸਤੇ ਤੁਸੀਂ ਇੰਨਾ ਸਮਾਂ ਮਹਾਰਾਜ ਉਸ ਕਿਲੇ ਵਿੱਚ ਬੈਠੇ ਤਿੰਨ ਪ੍ਰਤਾਪ ਤੇ ਦੁੱਖ ਨਹਿ ਕੈਸੀ ਤੇ ਮਹਾਰਾਜ ਤੁਹਾਡੀ ਕਿਰਪਾ ਨਾਲ ਮੈਨੂੰ ਦੁੱਖ ਕਿਵੇਂ ਹੋ ਸਕਦਾ ਸੀ ਕੱਜ ਕੇ ਆਖੋ ਵਾਹਿਗੁਰੂ ਮੇਰੇ ਵਾਸਤੇ ਤੁਸੀਂ ਜਾਪ ਕੀਤਾ ਉਹ ਸਮਝਦਾ ਸੀ ਨਾ ਜੀ ਹਾਂਜੀ ਇਮ ਮਮ ਜਾਨ ਧਰੋ ਮੈਂ ਧੀਰ ਰਛਕ ਆਪ ਹੋਏ ਗੁਰਪੀਰ ਹਾਂਜੀ ਸ਼੍ਰੀ ਹਰਗੋਬਿੰਦ ਸੁਣ ਕਰ ਕਹਿਓ ਹੁਣ ਆਖੋ ਸਾਰੇ ਮਹਾਰਾਜ ਬਚਨ ਕਰਨ ਲੱਗੇ ਆ ਹੋਵੋ ਸਾਵਧਾਨ ਗੱਜ ਕੇ ਕਹੋ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਨੇ ਫਿਰ ਬਚਨ ਕੀਤਾ ਜੀ ਗੁਰ ਘਰ ਮਹਿ ਨਿਸ਼ਚਾ ਜਨ ਲਹਿਓ ਮਹਾਰਾਜ ਕਹਿੰਦੇ ਬਾਦਸ਼ਾਹ ਜਿੰਨੇ ਵੀ ਜਿਸ ਕਿਸੇ ਨੇ ਵੀ ਗੁਰੂ ਘਰ ਵਿੱਚ ਨਿਸ਼ਚਾ ਧਾਰਨ ਕੀਤਾ ਸ਼ਰਧਾ ਧਾਰੀ ਪ੍ਰੇਮ ਧਾਰਿਆ
ਸ਼ਰਧਾ ਧਰਹਿ ਸ਼ਰਨ ਕੋ ਆਏ, ਤੇ ਸ਼ਰਧਾ ਧਾਰ ਕੇ ਸ਼ਰਨ ਚ ਆ ਜਾਵੇ। ਸ਼੍ਰੀ ਨਾਨਕ ਹੋਵੇ ਕਿਉਂ ਨਾ ਸਹਾਏ, ਗੁਰੂ ਨਾਨਕ ਸਾਹਿਬ ਉਹਦੀ ਕਿਉਂ ਨੀ ਰਾਖੀ ਕਰਨਗੇ ਕਹਿਣ ਲੱਗੇ। ਹੁਣ ਵੇਖੋ ਨਾ ਜੀ, ਇਹਦੀ ਵੀ ਕੀਤੀ ਰਾਖੀ ਜੀ, ਬਾਦਸ਼ਾਹ ਦੀ ਵੀ ਰਾਖੀ ਕੀਤੀ ਤੇ ਰਾਜੇ ਸ਼ਰਨ ਚ ਆਏ ਤੇ ਰਾਜਿਆਂ ਦੀ ਵੀ ਕਰ ਦਿੱਤੀ ਜੀ। ਹਾਂਜੀ, ਸਤਿਗੁਰ ਘਰ ਸੋ ਮੇਲ ਜੋ ਆਹੈ, ਬੜੇ ਤੁਮਾਰੇ ਰਾਖਤ ਰਹੇ। ਮਹਾਰਾਜ ਕਹਿਣ ਲੱਗੇ ਗੁਰੂ ਘਰ ਨਾਲ ਜਿਹੜਾ ਮੇਲ ਹੈ ਨਾ, ਇਹ ਤੁਹਾਡੇ ਵੱਡੇ ਵਡੇਰੇ ਹੀ ਰੱਖਦੇ ਆਏ ਹੈ। ਹਾਂਜੀ, ਕਰ ਪ੍ਰਸੰਨ ਬਰ ਲੇਤ ਭਲੇਰੇ, ਗੁਰ ਬਰ ਤੇ ਸੁਖ ਲਹੇ ਘਨੇਰੇ। ਉਹ ਗੁਰੂ ਘਰੋਂ ਵੱਡੇ ਵੱਡੇ ਫਲ ਪ੍ਰਾਪਤ ਕਰਦੇ ਰਹੇ ਹੈ, ਬਖਸ਼ਿਸ਼ਾਂ ਪ੍ਰਾਪਤ ਕੀਤੀਆਂ ਤੁਹਾਡੇ ਵੱਡੇ ਵਡੇਰਿਆਂ ਨੇ। ਸੋ ਹੁਣ ਮਾਧਵ ਅੱਗੋਂ ਬੜੇ ਬੜੇ ਕੀਮਤੀ ਬਚਨ ਕਰਨਗੇ, ਉਹ ਕੱਲ੍ਹ ਦੇ ਪ੍ਰਸੰਗ ਵਿੱਚ ਆਪਾਂ ਸਰਵਣ ਕਰਾਂਗੇ। ਅੱਜ ਸੰਗਤ ਜੀ, ਸਾਰਾ ਸਿੱਖ ਜਗਤ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਪੁਰਬ ਮਨਾ ਰਿਹਾ ਹੈ ਜੀ। ਬਟਾਲੇ ਦੀ ਧਰਤੀ 'ਤੇ ਸਤਿਗੁਰੂ ਜੀ ਦਾ ਵਿਆਹ ਪੁਰਬ ਮਨਾਇਆ ਜਾ ਰਿਹਾ ਹੈ ਜੀ। ਸਾਰੇ ਪੰਥ 'ਚ ਇਹਨਾਂ ਦੋ ਸਤਿਗੁਰਾਂ ਦਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਗੁਰੂ ਕੇ ਲਾਹੌਰ ਅਤੇ ਗੁਰੂ ਨਾਨਕ ਸਾਹਿਬ ਜੀ ਦਾ ਕੰਧ ਸਾਹਿਬ ਬਟਾਲੇ ਜੀ, ਮੂਲ ਚੰਦ ਜੀ ਦੀ ਧੀ ਜਗਤ ਮਾਤਾ ਤੰਦ ਮਾਤਾ ਸੁਲੱਖਣੀ ਜੀ। ਪਿਆਰਿਓ, ਪਤਾ ਨਹੀਂ ਕਿੰਨੇ ਕੁ ਜਨਮਾਂ ਦੀ ਬੰਦਗੀ ਸੀ, ਕਿੰਨੇ ਕੁ ਜਨਮਾਂ ਦੀ ਖੁਦ ਨਿਰੰਕਾਰ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਜਿਨ੍ਹਾਂ ਦਾ ਪ੍ਰਤੱਖ ਰੂਪ ਵਿੱਚ ਵਿਆਹ ਹੋਇਆ ਜੀ, ਪ੍ਰਤੱਖ ਰੂਪ ਵਿੱਚ ਵਿਆਹ ਹੋਇਆ ਜੀ। ਚਲੋ ਸੁਰਤ ਕਰਕੇ ਅੰਤਰਾਤਮੇ ਮੇਲੇ ਦੇ ਵਿਆਹ ਜਿਹੜੇ ਹੈ ਉਹਦੇ ਬਾਰੇ ਗੁਰੂ ਰਾਮਦਾਸ ਜੀ ਨੇ ਬਾਣੀ ਲਿਖੀ ਹੈ, ਪਰ ਮਾਤਾ ਸੁਲੱਖਣੀ ਜੀ ਦਾ ਪ੍ਰਤੱਖ ਗੁਰੂ ਨਾਨਕ ਸਾਹਿਬ ਜੀ ਨਾਲ ਵਿਆਹ ਹੋਇਆ ਜੀ। ਖੁਦ ਨਿਰੰਕਾਰ ਸ੍ਰੀ ਗੁਰੂ ਨਾਨਕ ਸਾਹਿਬ ਜੀ, ਔਰ ਰਸਤੇ ਵਿੱਚ ਬੜਾ ਕੁਝ ਮਹਾਰਾਜ ਨੇ ਕੀਤਾ ਜੀ। ਸੁਲਤਾਨਪੁਰ ਲੋਧੀ ਤੋਂ ਸਤਿਗੁਰੂ ਜੀ ਬਰਾਤ ਲੈ ਕੇ ਤੁਰਦੇ ਹੈ, ਜਿਸ ਦਿਨ ਸਗਾਈ ਹੋਈ ਹੈ ਬੇਬੇ ਨਾਨਕੀ ਜੀ ਦੇ ਘਰੋਂ ਭਾਈਆ ਜੈ ਰਾਮ ਜੀ ਗਏ, ਉਹਨਾਂ ਦੇ ਪਿਤਾ ਪਰਸ਼ੁਰਾਮ ਜੀ ਗਏ ਅਤੇ ਪਿਤਾ ਜੀ ਗਏ ਮਹਿਤਾ ਕਾਲੂ ਜੀ ਅਤੇ ਬਾਬਾ ਭਾਈ ਮਰਦਾਨਾ ਜੀ ਗਏ ਜੀ। ਗੁਰੂ ਨਾਨਕ ਸਾਹਿਬ ਜੀ ਦੇ ਕੋਲ ਆਏ ਮਰਦਾਨਾ ਜੀ, ਕਹਿੰਦੇ ਮਹਾਰਾਜ ਵਧਾਈ ਹੋਵੇ ਤੁਹਾਨੂੰ, ਤੁਹਾਡਾ ਰਿਸ਼ਤਾ ਕਰਕੇ ਆਏ ਹਾਂ। ਜਿਸ ਦਿਨ ਰਿਸ਼ਤਾ ਕੀਤਾ, ਮਹਾਰਾਜ ਵਧਾਈ ਹੋਵੇ ਰਿਸ਼ਤਾ ਕਰਕੇ ਆਏ ਹਾਂ, ਅਤੇ ਅੱਜ ਆਪਾਂ ਕਹਿੰਦੇ ਨਾ ਪਾਰਟੀ ਦਿਓ, ਆਪਣਾ ਸ਼ਬਦ ਹੈ ਪਾਰਟੀ ਦਿਓ ਜੀ, ਉਦੋਂ ਸ਼ਬਦ ਵਰਤਿਆ ਜਾਂਦਾ ਸੀ ਵਧਾਈ ਛਕਾਓ। ਭਾਈ ਮਰਦਾਨਾ ਜੀ ਸਤਿਗੁਰੂ ਨੂੰ ਕਹਿਣ ਲੱਗੇ, ਮਹਾਰਾਜ ਵਧਾਈ ਛਕਾਓ, ਸੱਚੇ ਪਾਤਸ਼ਾਹ ਵਧਾਈ ਛਕਾਓ। ਅਤੇ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਨੇ ਕਿਹਾ, ਮਰਦਾਨਿਆ ਮੰਗ ਕੀ ਮੰਗਣਾ ਹੀ, ਕਿਉਂ? ਮਹਾਰਾਜ ਨੂੰ ਵੀ ਪਤਾ ਵੀ ਸੁਲੱਖਣੀ ਜੀ ਦੀ ਕਈ ਜਨਮਾਂ ਦੀ ਭਗਤੀ ਹੈ। ਕਹਿੰਦੇ ਮੰਗ ਕੀ ਮੰਗਣਾ ਹੀ, ਅਤੇ ਫਿਰ ਭਾਈ ਮਰਦਾਨਾ ਜੀ ਦੀ ਕਿਸਮਤ ਚੰਗੀ, ਭਾਈ ਮਰਦਾਨਾ ਜੀ ਹੱਥ ਜੋੜ ਕੇ ਕਹਿੰਦੇ, ਪਾਤਸ਼ਾਹ ਗਰੀਬ ਜਿਹਾ ਬੰਦਾ ਹਾਂ, ਮਹਾਰਾਜ ਮੇਰਾ ਕੀ ਪਤਾ, ਮੈਂ ਮੰਗਾਂਗਾ 50-100 ਰੁਪਏ ਮੰਗ ਲਵਾਂਗਾ, ਕੱਪੜੇ ਮੰਗ ਲਵਾਂਗਾ। ਮਹਾਰਾਜ ਤੁਸੀਂ ਖੁਸ਼ ਹੋਏ ਹੋ, ਜੇ ਕੁਝ ਦੇਣਾ ਹੈ ਤਾਂ ਸੱਚੇ ਪਾਤਸ਼ਾਹ ਆਪਣੀ ਖੁਸ਼ੀ ਨਾਲ ਕੁਝ ਦਿਓ। ਅਤੇ ਸਾਧ ਸੰਗਤ, ਗੁਰੂ ਨਾਨਕ ਸਾਹਿਬ ਕਹਿੰਦੇ ਮਰਦਾਨਿਆ ਕਰ ਝੋਲੀ, ਭਾਈ ਮਰਦਾਨਾ ਜੀ ਨੇ ਝੋਲੀ ਕੀਤੀ। ਮਹਾਰਾਜ ਕਹਿੰਦੇ ਮਰਦਾਨਿਆ ਜਾ, ਤੇਰੀ ਝੋਲੀ 'ਚ ਕੀਰਤਨ ਦੀ ਦਾਤ ਪਾਈ ਗਿਆ। ਵੱਡੀ ਬਖਸ਼ਿਸ਼ ਭਾਈ ਮਰਦਾਨਾ ਜੀ 'ਤੇ ਕੀਤੀ ਜੀ। ਸਮਾਂ ਆਇਆ, ਵਿਆਹ ਦਾ ਦਿਨ ਨੇੜੇ ਆਇਆ ਜੀ, ਮਹਾਰਾਜ ਬਰਾਤ ਲੈ ਕੇ ਗਏ ਜੀ। ਬਰਾਤ ਦੀ ਕਥਾ ਹੋਈ ਸੀਗੀ, ਬਕਾਇਦਾ ਨਾਨਕ ਪ੍ਰਕਾਸ਼ ਗ੍ਰੰਥ ਦੀ ਜਦੋਂ ਕਥਾ ਹੋਈ ਹੈ, ਬਰਾਤ ਦੀ ਕਥਾ ਹੋਈ ਸੀ ਵੀ ਕੌਣ ਕੌਣ ਬਰਾਤ 'ਚ ਗਿਆ, ਕਿਵੇਂ ਕਿਵੇਂ ਬਰਾਤ 'ਚ ਗਿਆ ਜੀ। ਸੁਲਤਾਨਪੁਰ ਲੋਧੀ ਤੋਂ ਦਰਿਆ ਪਾਰ ਕਰਨਾ ਸੀਗਾ ਜੀ, ਅਤੇ
ਘੋੜੇ ਵਗੈਰਾ ਸਾਰਾ ਕੁਝ ਫਿਰ ਦਰਿਆ ਪਾਰ ਕਰਾਉਂਦੇ ਸਨ। ਮਹਾਰਾਜ ਨਾਵ 'ਚ ਬੈਠੇ ਜੀ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ, ਅਤੇ ਉਹ ਬੇੜੀ ਵਾਲੇ ਨੇ ਨੂੰ ਸ਼ਗਨ ਦੇਣ ਲੱਗੇ, ਪੈਸੇ ਦੇਣ ਲੱਗੇ, ਅਤੇ ਬੇੜੀ ਵਾਲੇ ਨੇ ਆਖਿਆ ਮੈਨੂੰ ਪੈਸੇ ਨਹੀਂ ਚਾਹੀਦੇ, ਮੈਨੂੰ ਦੁੱਲੇ ਦੇ ਦਰਸ਼ਨ ਕਰਾ ਦਿਓ। ਦੁੱਲਾ ਸ਼ਬਦ ਆਮ ਹੀ ਚੱਲਦਾ ਸੀਗਾ, ਕਿਉਂ ਮੁਸਲਮਾਨ ਵੀ ਵਿੱਚੇ ਹੀ ਹੁੰਦੇ ਸਨ ਨਾ ਜੀ। ਉਹ ਕਹਿੰਦਾ ਮੈਨੂੰ ਦੁੱਲੇ ਦੇ ਲਾੜੇ ਦੇ ਦਰਸ਼ਨ ਕਰਾ ਦਿਓ। ਮਹਾਰਾਜ ਨੇ ਉਹਨੂੰ ਦਰਸ਼ਨ ਦਿੱਤੇ। ਭਾਈ ਸੰਤੋਖ ਸਿੰਘ ਜੀ ਲਿਖਦੇ, ਕਹਿੰਦੇ ਖੁਦ ਨਿਰੰਕਾਰ ਦੇ ਦਰਸ਼ਨ ਨੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ, ਆਮ ਨਹੀਂ, ਮਹਾਰਾਜ ਨੇ ਖੇਡ ਕੀਤੀ ਹੈ, ਖੁਦ ਨਿਰੰਕਾਰ ਦੇ ਦਰਸ਼ਨ ਨੇ ਪਿਆਰੇ। ਉਹ ਦਰਸ਼ਨ ਕਰਕੇ ਐਂ ਉਹ ਨਿਹਾਲ ਹੋ ਗਿਆ ਜੀ, ਪਤਾ ਨਹੀਂ ਉਹਨੂੰ ਕਿਹੜੀਆਂ ਕਿਹੜੀਆਂ ਬਖਸ਼ਿਸ਼ਾਂ ਮਿਲੀਆਂ ਜੀ। ਮਹਾਰਾਜ ਮਾਇਆ ਦਿੰਦੇ, ਉਹ ਮਾਇਆ ਨਹੀਂ ਲੈਂਦਾ, ਉਹ ਕਹਿੰਦਾ ਮੈਨੂੰ ਸਭ ਕੁਝ ਮਿਲ ਗਿਆ। ਬਰਾਤ ਪਹੁੰਚੀ ਹੈ ਅਜਿੱਤੇ ਰੰਧਾਵੇ ਦੇ ਖੂਹ ਦੇ ਲਾਗੇ, ਇੱਕ ਪਾਸੇ ਬਰਾਤ ਰੁਕੀ ਪਹਿਲਾਂ, ਉਪਰੰਤ ਸੁਨੇਹਾ ਪਹੁੰਚਿਆ। ਮੂਲ ਚੰਦ ਜੀ ਨੇ ਪੂਰਾ ਪ੍ਰਬੰਧ ਕੀਤਾ। ਉਸ ਸਮੇਂ ਦੀ ਜਿਹੜੀ ਯਾਦਗਾਰ ਹੈ ਉਹ ਅੱਜ ਵੀ ਹੈ ਸੰਸਾਰ ਦੇ ਵਿੱਚ। 550 ਸਾਲ ਹੋ ਗਏ ਮਹਾਰਾਜ ਦੇ ਆਗਮਨ ਨੂੰ, ਅਤੇ ਲਗਭਗ ਨਹੀਂ 20 ਕੁ ਸਾਲਾਂ ਦੀ ਉਮਰ ਤੋਂ ਪਹਿਲਾਂ ਪਹਿਲਾਂ ਜਿਹੜਾ ਸੀ ਉਸ ਸਮੇਂ ਵਿਆਹ ਹੋ ਜਾਂਦਾ ਸੀਗਾ ਜੀ, ਅਤੇ ਲਗਭਗ ਨਹੀਂ ਤਾਂ 530 ਸਾਲ ਪੁਰਾਣੀ ਘਟਨਾ ਲਾ ਲਈਏ। ਅਤੇ ਸੱਚੇ ਪਾਤਸ਼ਾਹ ਜੀ ਨੂੰ ਮਜ਼ਾਕ ਵੀ ਕੀਤਾ, ਉੱਥੋਂ ਦੀਆਂ ਮਾਤਾ ਸੁਲੱਖਣੀ ਜੀ ਦੀਆਂ ਭੈਣਾਂ ਨਾਲ ਬਚਪਨ ਦੀਆਂ ਸਹੇਲੀਆਂ ਨੇ ਕੱਚੀ ਕੰਧ ਦੇ ਹੇਠਾਂ ਬਿਠਾ ਦਿੱਤਾ ਜੀ, ਕੱਚੀ ਕੰਧ ਦੇ ਹੇਠਾਂ ਜੀ। ਬਹੁਤ ਕੁਝ ਪੰਜਾਬ 'ਚ ਚੱਲਦਾ ਸੀ ਅਤੇ ਹੁਣ ਵੀ ਬੜਾ ਕੁਝ ਚੱਲਦਾ ਜੀ, ਪਰ ਹੁਣ ਗੁਰਮਤ ਨੇ ਇਹਨਾਂ ਗੱਲਾਂ ਤੋਂ ਦੂਰ ਕਰਕੇ ਆਖਿਆ ਵੀ ਭਾਈ ਸਭ ਤੋਂ ਉੱਤੇ ਬਾਣੀ ਹੈ, ਬਾਣੀ ਪੜ੍ਹੋ, ਆਨੰਦ ਕਾਰਜ ਕਰੋ। ਕੱਚੀ ਕੰਧ ਦੇ ਹੇਠਾਂ ਬਿਠਾਇਆ, ਉੱਥੋਂ ਇੱਕ ਮਾਈ ਬੋਲੀ, ਕਹਿਣ ਲੱਗੀ ਵੇ ਲਾੜਿਆ ਉੱਠ ਜਾ ਇੱਥੋਂ, ਇਹ ਕੰਧ ਕੱਚੀ ਹੈ ਅਤੇ ਕੋਈ ਪਤਾ ਨਹੀਂ ਕਿਹੜੇ ਵੇਲੇ ਹੇਠਾਂ ਡਿੱਗ ਜਾਣੀ ਹੈ। ਅਤੇ ਗੁਰੂ ਨਾਨਕ ਸਾਹਿਬ ਨੇ ਬਚਨ ਕੀਤਾ, ਮਹਾਰਾਜ ਕਹਿੰਦੇ ਨਹੀਂ, ਇਹ ਕੰਧ ਹੁਣ ਕੱਚੀ ਨਹੀਂ ਹੈ, ਇਹ ਕੰਧ ਹੁਣ ਡਿੱਗੇਗੀ ਨਹੀਂ, ਜੁੱਗਾਂ ਜੁੱਗਾਂ ਤੱਕ ਇਹ ਕੰਧ ਰਹੇਗੀ। ਕਹਿਣ ਲੱਗੇ ਉਹ ਬਖਸ਼ਿਸ਼ ਕਰ ਦਿੱਤੀ ਜੀ। ਮੈਂ ਕਹਿੰਦਾ ਵੇਖੋ ਕਮਾਲ ਦੀ ਗੱਲ, ਕੰਧ ਵੀ ਸਾਹਿਬ ਹੋ ਗਈ ਜੀ, ਸਾਹਿਬ ਜੀ ਦੇ ਦਰਸ਼ਨ ਕਰ ਲਏ ਨਾ ਕੰਧ ਨੇ, ਅਤੇ ਕੰਧ ਸਾਹਿਬ ਹੋ ਗਈ, ਅਤੇ ਕੰਧ ਦੇ ਨਾਂ 'ਤੇ ਗੁਰਦੁਆਰਾ ਬਣ ਗਿਆ ਵੀ ਗੁਰਦੁਆਰਾ ਕੰਧ ਸਾਹਿਬ। ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਉਹ ਕੰਧ ਵੀ ਜਿਹੜੀ ਸੀ ਉਹ ਜੁੱਗਾਂ ਜੁੱਗਾਂ ਲਈ ਅਟਲ ਕਰ ਦਿੱਤੀ ਜੀ। ਉੱਥੇ ਬਾਬਾ ਜੀ ਦਾ ਇੱਕ ਪਾਸੇ ਘਰ ਵੀ ਹੈ ਸਾਧ ਸੰਗਤ ਜੀ, ਬਾਬਾ ਮੂਲ ਚੰਦ ਜੀ ਦਾ ਉਹਨਾਂ ਦਾ ਘਰ ਹੈ, ਉਹ ਅਸਥਾਨ ਬਣਿਆ ਜਿੱਥੇ ਗੁਰੂ ਨਾਨਕ ਸਾਹਿਬ ਜੀ ਦੇ ਫੇਰੇ ਹੋਏ ਸਨ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਗੁਰੂ ਨਾਨਕ ਸਾਹਿਬ ਨੇ ਗ੍ਰਸਤ ਧਰਮ ਜਿਹੜਾ ਉਹਨੂੰ ਪ੍ਰਫੁੱਲਿਤ ਕੀਤਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ, ਬੜਿਆਂ 'ਤੇ ਬਖਸ਼ਿਸ਼ਾਂ ਕੀਤੀਆਂ, ਬਹੁਤ ਕੁਝ ਹੋਇਆ। ਜਦੋਂ ਨਿਰੰਕਾਰ ਖੁਦ ਸਰੀਰ ਧਾਰ ਕੇ ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ, ਜਦੋਂ ਨਿਰੰਕਾਰ ਗੁਰੂ ਨਾਨਕ ਸਾਹਿਬ ਖੁਦ ਸਰੀਰ ਧਾਰ ਕੇ ਪਿਆਰਿਓ ਵਿਚਰੇ ਹੈ, ਸਾਰੀਆਂ ਗੱਲਾਂ ਲਿਖਣ 'ਚ ਨਹੀਂ ਆਉਂਦੀਆਂ, ਸਾਰੀਆਂ ਗੱਲਾਂ ਸੁਣਾਉਣ 'ਚ ਨਹੀਂ ਆਉਂਦੀਆਂ, ਪਰ ਪਤਾ ਨਹੀਂ ਹੈ ਗੁਰੂ ਨਾਨਕ ਸਾਹਿਬ ਨੇ ਉਸ ਸਮੇਂ ਦੌਰਾਨ ਵੀ ਕਿੰਨੀਆਂ ਕੁ ਦੇ ਉੱਤੇ ਰਹਿਮਤਾਂ ਕੀਤੀਆਂ ਹੋਣਗੀਆਂ, ਵਿਆਹ ਵਿੱਚ ਹੀ ਕਿੰਨੀਆਂ ਕੁ 'ਤੇ ਰਹਿਮਤਾਂ ਕੀਤੀਆਂ ਹੋਣਗੀਆਂ, ਕਿੰਨੀਆਂ 'ਤੇ ਬਖਸ਼ਿਸ਼ਾਂ ਕੀਤੀਆਂ ਹੋਣਗੀਆਂ। ਪਿਆਰਿਓ 530 ਸਾਲਾਂ 'ਚ ਕਈ ਵਾਰੀ ਭੁਚਾਲ ਆਏ ਹੋਣਗੇ ਜੀ, ਪਰ ਉਹ ਕੱਚੀ ਕੰਧ ਜਿਹਦਾ ਭਰੋਸਾ ਹੀ ਨਹੀਂ ਸੀਗਾ ਵੀ ਕਿਹੜੇ ਵੇਲੇ ਡਿੱਗ ਜਾਣਾ, ਉਹ ਅੱਜ ਵੀ ਕਾਇਮ ਹੈ। ਸੱਚੇ ਪਾਤਸ਼ਾਹ ਮਿਹਰ ਕਰਨ, ਸਾਰਾ ਪੰਥ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਪੁਰਬ ਦੀ ਖੁਸ਼ੀ ਮਨਾਉਂਦਾ, ਵਿਦੇਸ਼ਾਂ ਵਿੱਚ ਵੀ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਪੁਰਬ ਜਿਹੜਾ ਉਹ ਪ੍ਰੇਮੀ ਸਿੱਖ ਪ੍ਰੇਮ ਦੇ ਨਾਲ ਮਨਾਉਂਦੇ ਹੈ। ਅਤੇ ਗੁਰੂ ਘਰ ਦੇ ਵਿੱਚ ਫਿਰ ਅੱਗੋਂ 4 ਲਾਵਾਂ ਪ੍ਰਚਲਿਤ ਹੋਈਆਂ, ਗੁਰੂ ਰਾਮਦਾਸ ਜੀ ਦੀ ਬਾਣੀ, ਹਰ ਪਹਿਲ ਲੜੀ ਲਾਭ ਪ੍ਰਵਿਰਤੀ ਕਰਮ ਦ੍ਰਿੜਾਇਆ ਬਲ ਰਾਮ ਜੀਓ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜਹੋ ਪਾਪ ਤਜਾਇਆ ਬਲ ਰਾਮ ਜੀਓ, ਹਰ ਦੂਜੜੀ ਲਾਭ ਸਤਿਗੁਰ ਪੁਰਖ ਮਿਲਾਇਆ ਬਲ ਰਾਮ ਜੀਓ,
हर तीजड़ी लाभ। कहिंदे मन चाओ भया बैरागिया बलराम जी, हर चौथड़ी लाभ मन सहज भया बड़भागिया बलराम जी। सच्चे पातशाह मेहर करन बख्शिश करन। सतगुरु जी दे विआह पुरब दी आप जी नूं बहुत बहुत वधाई होवे, बहुत बहुत वधाइयां होण, भुल्लां चुकां दी खिमा बख्शिश करनी। प्यार नाल गज के गुरमंत्र दा जाप कर लो, फिर दास खिमा मंगेगा। गज के सारी संगत आखो जी वाहे गुरु जप वाहे गुरु। वाहे गुरु जप वाहे गुरु। प्रेम नाल जप वाहे गुरु, जप वाहे गुरु। जप वाहे गुरु, जप वाहे गुरु। जप वाहे गुरु, जप वाहे गुरु, जप वाहे गुरु, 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 वाहे गुरु। गज के वाहे गुरु, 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 जप वाहे गुरु, जप वाहे गुरु, जप वाहे गुरु, सतगुरु कृपा करण बख्शिश करण मेहर करण। सतगुरु गुरु नानक साहब साढ़े ते दया करन तरस करन, मारग दुनिया नूं तारन वास्ते आए आ ते हुण भी तार रहे ने, हुण भी तार रहे आ। खेड कीती सच्चे पातशाह जी ने, जिन्हां जिन्हां ने बंदगियां कीतियां
उन्हां नूं गुरु नानक साहिब दे नेड़ला रिश्ता मिलिया जी। किसे नूं मां दा मिल गया, किसे नूं पिता दा मिल गया। बहुत भगती सत्कारयोग पूजनीक बेबे नानकी दीदी जी, जिहड़े भैण बने महाराज सच्चे पातशाह जी, सब तो पहला पछाणन वाले जी। सतगुरु मेहरां करन, किरपा करन, भुल्लां दी खिमा बख्शिश करनी। गज के फतेह बुलाओ जी। वाहिगुरु जी का खालसा, वाहिगुरु जी की फतेह।